ਸਭ ਗੱਲਾਂ ਸੱਚ ਜੋ ਵੀਰੇ ਸਭ ਗੱਲਾਂ ਸੱਚ ਤੂੰ ਜੋ ਜੋ ਨੇ ਕੀਤੀਆਂ ਤੂੰ ਤਾਂ ਬਸ ਕੀਤੀਆਂ ਨੇ ਮੇਰੇ ਨਾਲ ਬੀਤੀਆਂ ਹਨਾ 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 ਹਾਂਜੀ ਦੁਨੀਆਂ ਇਹ ਸਾਰੀ ਉਹਦੇ ਨਾਲ ਡੰਗ ਮਾਰਦੀ ਹੈ ਕਹਿੰਦਾ ਬੁੱਕਲੇ ਚ ਬਹਿ ਕੇ ਖੇਡੇ ਸੱਪਾਂ ਦੀਆਂ ਨੀਤੀਆਂ ਹਨਾ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਅਤੇ ਸ਼ੂਟਰ ਕਾਹਲੋਂ ਦੇ ਦੁਆਰਾ ਜੋ ਕਿ ਗਾਣਾ ਗਾਇਆ ਗਿਆ ਸੀ ਜਿਸ ਦਾ ਨਾਮ ਕਿ ਗੇਮ ਸੀ, ਉਸ ਦੇ ਬਾਰੇ ਵਿੱਚ ਜੋ ਵੀ ਉਹਨਾਂ ਦੀ ਆਪਸੀ ਗੱਲਬਾਤ ਹੋਈ ਸੀ ਉਸ ਦੀ ਰਿਕਾਰਡਿੰਗ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਕਾਲ ਰਿਕਾਰਡਿੰਗ ਸ਼ੂਟਰ ਕਾਹਲੋਂ ਨੇ ਆਪਣੇ ਅਫੀਸ਼ੀਅਲ ਯੂਟਿਊਬ ਅਕਾਊਂਟ ਤੋਂ ਸ਼ੇਅਰ ਕੀਤੀ ਹੈ ਅਤੇ ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕੀਤਾ ਹੈ। ਆਓ ਸੁਣਦੇ ਹਾਂ ਉਹਨਾਂ ਦੀ ਇਹ ਗੱਲਬਾਤ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਗਾਣੇ ਦੀ ਪਲੈਨਿੰਗ ਕੀਤੀ ਸੀ ਜਿਸ ਵਿੱਚ ਵੀਡੀਓ ਸ਼ੂਟ ਤੋਂ ਲੈ ਕੇ ਸਿੱਧੂ ਮੂਸੇਵਾਲੇ ਬਾਈ ਦੇ ਗਾਣੇ ਲਿਖਣ ਤੱਕ ਦਾ ਸਾਰਾ ਕੁਝ ਬਿਆਨ ਕੀਤਾ ਹੈ। ਇਸ ਆਡੀਓ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਕਿਵੇਂ ਸੁੱਖ ਕਾਹਲੋਂ ਤੋਂ ਸ਼ੂਟਰ ਕਾਹਲੋਂ ਉਸ ਦਾ ਨਾਮ ਸਿੱਧੂ ਮੂਸੇਵਾਲੇ ਦੇ ਦੁਆਰਾ ਰੱਖਿਆ ਗਿਆ ਅਤੇ ਕਿਉਂ ਰੱਖਿਆ ਗਿਆ। ਆਓ ਸੁਣਦੇ ਹਾਂ ਇਹ ਆਡੀਓ ਰਿਕਾਰਡਿੰਗ। ਹਾਂਜੀ ਹਾਂਜੀ ਠੀਕ ਹੈ ਜਾਨ, ਠੀਕ ਹੈ ਜਾਨ, ਗਾਣਾ ਬੜਾ ਘੈਂਟ ਸੀ ਜਾਨ ਉਹ, ਠੀਕ ਹੈ ਰੱਖੇ ਹੋਣਾ, ਠੀਕ ਹੈ ਭਾਜੀ। ਤੇ ਮੈਂ ਨਾ ਭਾਜੀ ਨੂੰ ਬਾਕੀ ਵੀ ਭੇਜਤੇ ਸੀ ਗਾਣੇ ਹਨਾ, ਤੇ ਉਹ ਡਮੀ ਜਾਨ ਉਹ ਮੈਂ ਗਾਣਾ ਕੱਲ ਸੁਣਿਆ ਹਨਾ ਸਾਰਾ। ਹਾਂਜੀ ਮੈਂ ਸੁਣੀ ਗਿਆ ਤੇ ਉਹਤੇ ਮੇਰੀ ਬੜੀ ਘੈਂਟ ਚੀਜ਼ ਬਣ ਗਈ ਇੱਕ ਹੋਰ। ਠੀਕ ਹੈ ਭਾਜੀ, ਜਿਵੇਂ ਤੂੰ ਗਾ ਰਿਹਾ ਨਾ, ਮੈਂ ਸਾਰਾ ਕੱਲ ਸਟੋਰੀ ਮੈਂ ਜਾਂਦਾ ਜਾਂਦਾ ਨਾ ਪਟਿਆਲੇ ਜਾ ਰਿਹਾ ਸੀ ਉਦੋਂ ਵਿਆਹ ਚ, ਜਾਂਦਾ ਜਾਂਦਾ ਸੋਚ ਰਿਹਾ ਸੀਗਾ ਵੀ ਹਨਾ ਵੀ ਇਹ ਗਾਣਾ ਕਿੱਧਰ, ਕਿਉਂਕਿ ਸਾਰਾ ਯਾਰ ਮੇਰੇ ਤੇ ਗਾਣਾ ਨਾ, ਮੈਂ ਤਾਂ ਇਹੀ ਕੁਛ ਹੋਇਆ ਮੇਰੇ ਨਾਲ ਜੋ ਤੇਰੇ ਨਾਲ, ਜਦੋਂ ਤੇਰਾ ਗਾਣਾ ਐਂਡ ਹੋਊਗਾ ਹਨਾ ਵੀ ਤੂੰ ਕਹਿਣਾ ਵੀ ਹਨਾ ਵੀ ਚੋਪੜੀਆਂ ਨੀ ਢਾਉਣੀਆਂ ਹਨਾ ਜੋ ਵੀ ਹਨਾ ਵੀ ਸਾਰਾ ਕੁਛ ਜੋ ਕਹਿ ਦੇਗਾ ਸਾਰਾ ਗੱਲ ਹਨਾ, ਏਦਾਂ ਹੋਊਗਾ ਨਾ ਵੀ ਇੱਕ ਆਪਣੇ ਨਾ ਪਿੰਡ ਹੈ ਸਾਹਮਣੇ ਗਾਗੋਵਾਲ, ਯਾਨੀ ਕਿ ਤੂੰ ਉੱਥੋਂ ਸਾਈਕਲ ਲੈ ਕੇ ਨਿਕਲੇਗਾ। ਹਾਂਜੀ ਹਾਂਜੀ ਡਨ ਡਨ ਬ੍ਰੋ ਡਨ, ਸਾਈਕਲ ਲੈ ਕੇ ਨਿਕਲੇਗਾ ਤੂੰ ਗਾਣਾ ਗਾਉਂਦਾ ਆ ਰਿਹਾ ਹਨਾ, ਨਾਲ ਨਾਲ ਸੜਕ ਤੇ ਨਾਲ ਨਾਲ ਸਿੰਘ ਚੱਲ ਰਹੇ ਨੇ ਪਿੰਡ ਦੇ, ਛੋਟੇ ਛੋਟੇ ਜਵਾਕਾਂ ਨੇ ਸਿੰਘ ਚੱਲ ਰਹੇ ਨੇ ਹਨਾ, ਚੱਲ ਰਹੇ ਤੂੰ ਟੱਪ ਕੇ ਦੂਜੇ ਪਾਸੇ ਆ ਰਿਹਾ ਮੂਸੇ ਵਾਲੇ ਪਾਸੇ ਨਾ, ਤੇ ਮੂਸੇ ਵਾਲੇ ਪਾਸੇ ਤੈਨੂੰ ਨਾ ਸੜਕ ਦੇ ਉੱਤੇ ਮੇਰਾ ਘਰ ਦਿਖੂਗਾ ਹਨਾ, ਤੇ ਉਹ ਚ ਆਪਾਂ, ਮੇਰੀ ਗੱਲ ਸੁਣੋ, ਉਹ ਚ ਆਪਾਂ ਇਹ ਵੀ ਦਿਖਾ ਦਾਂਗੇ ਕਿ ਮੂਸੇ ਚ ਆ ਰਿਹਾ ਮੁੰਡਾ। ਸਾਰਾ ਕੁਛ ਹੋਊਗਾ ਜੋ ਤੁਸੀਂ, ਓਦੋ ਬਾਅਦ ਮੈਂ ਤੈਨੂੰ ਦੱਸਦਾ ਵੀ ਮੈਂ ਓਦੋ ਬਾਅਦ ਮੈਂ ਆਪਣਾ ਪਾਠ ਲਿਖਿਆ ਥੋੜਾ ਜਾ ਵੀ ਸਭ ਗੱਲਾਂ ਸੱਚ ਜੋ ਵੀਰੇ ਸਭ ਗੱਲਾਂ ਸੱਚ ਤੂੰ ਜੋ ਜੋ ਨੇ ਕੀਤੀਆਂ ਤੂੰ ਤਾਂ ਬਸ ਕੀਤੀਆਂ ਨੇ ਮੇਰੇ ਨਾਲ ਬੀਤੀਆਂ ਹਨਾ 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 ਦੁਨੀਆਂ ਇਹ ਸਾਰੀ ਉਹਦੇ ਨਾਲ ਡੰਗ ਮਾਰਦੀ ਹੈ ਕਹਿੰਦਾ ਬੁੱਕਲੇ ਚ ਬਹਿ ਕੇ ਖੇਡੇ ਸੱਪਾਂ ਦੀਆਂ ਨੀਤੀਆਂ। ਇੱਕ ਸੀਗਾ ਟਾਈਮ ਲੋਕ ਤਾਨੇ ਸੀਗੇ ਮਿਡਲ ਕਲਾਸ ਬੰਦਾ ਮੈਨੂੰ ਸੀਗੇ ਦੱਸਦੇ, ਉਦੋਂ ਬਾਅਦ ਕਹਿੰਦਾ ਪੈਸੇ ਨਾਲ ਜੱਜ ਕਰਦੇ ਸੀਗੇ ਕਾਤਾ ਨੂੰ, ਸ਼ਕਲ ਨੀ ਸੋਹਣਾ ਇਹ ਆਖ ਕੇ ਸੀ ਹੱਸਦੇ ਹਨਾ। ਉਦੋਂ ਬਾਅਦ ਕਿਹਾ, ਉਦੋਂ ਬਾਅਦ ਮੈਂ ਕਹਿੰਦਾ ਵੀ ਕਹਿੰਦਾ ਵੀ ਮੈਂ ਉਹ ਮੁੰਡੇ ਨੂੰ ਜਵਾਬ ਦਿੰਦਾ ਫਿਰ ਵੀ ਮੈਂ ਉਹਨੂੰ ਕੀ ਜਵਾਬ ਦਿੱਤਾ, ਮੈਂ ਕਹਿੰਦਾ ਮੈਂ ਕਿਹਾ ਬਾਈ ਉਹ ਤੂੰ ਗੇਮਾਂ ਦੇਖੀ ਪਿੱਛਿਆ ਮਿੱਠਿਆ ਮਕਾਮ ਇੱਥੇ ਸ਼ਕਲਾਂ ਨੀ ਲੈਂਦੀਆਂ। ਉਹ ਤੋਂ ਬਾਅਦ ਕਹਿੰਦਾ ਫਿਰ ਸਾਲੀ ਉਹੀ ਗੱਲ ਹੋਈ, ਰੀਤ ਦੁਨੀਆਂ ਦੀ ਚੇਂਜ ਹੋਈ, ਸਾਈਕਲ ਸੀ ਪੱਲੇ ਫਿਰ ਸਾਈਕਲ ਤੋਂ ਰੇਂਜ ਹੋਈ ਕਹਿੰਦਾ ਐਵੇਂ ਮਾਰੇ ਗੱਲਾਂ ਸਾਲੀ ਦੁਨੀਆਂ ਤਾਂ ਵਿਹਲੀ ਆ ਹੁਣ ਸੇਮ ਜੀ ਟੀ ਰੋਡ ਉੱਤੇ ਕਿੱਲੇ ਚ ਹਵੇਲੀ ਆ। ਬੀਤੀਆਂ ਚ ਨਾ ਕੋਈ ਬੈਸਟ ਅਵਾਰਡ ਦੇ ਸਕਦਾ ਤੁਹਾਨੂੰ, ਸੀਰੀਅਸਲੀ ਮੈਂ ਪੰਪ ਨੀ ਦੇ ਰਿਹਾ, ਮੈਂ ਸੀਰੀਅਸਲੀ ਕਹਿ ਰਿਹਾ। ਨਹੀਂ ਨਹੀਂ ਜਾਨ ਮੈਂ ਸਮਝਦਾ ਯਾਰ, ਮੈਂ ਕਿਉਂਕਿ ਡਾਲੀ ਜਿਹੜੀਆਂ ਤੂੰ ਗੱਲਾਂ ਕਰ ਰਿਹਾ ਨਾ ਇਹ ਚੀਜ਼ਾਂ ਮੈਂ ਦੇਖਿਆ, ਕੋਈ ਚੱਕਰ ਨੀ ਜਾਨ, ਕੋਈ ਮਸਲੇ ਵਾਲੀ ਗੱਲ ਨੀ ਹੈਨਾ। ਤੇ ਮੈਂ ਤੇਰਾ ਇੱਕ ਨਾ ਸੋਚ ਰਿਹਾ ਸੀ ਡਾਰਲਿੰਗ, ਕੱਲ ਦਾ ਸਾਰਾ ਦਿਨ ਨਵੇਂ ਸੋਚੀ ਗਏ ਤੇਰਾ ਮੈਂ ਨਾਮ ਕੀ ਰੱਖਾਂ। ਹਾਂਜੀ ਮੇਰਾ ਨਾਮ ਵੈਸੇ ਹੈਗਾ ਸੁੱਖ ਕਾਹਲੋਂ, ਤੁਸੀਂ ਦੇਖ ਲਓ ਕੀ ਹੋ ਸਕਦਾ ਨਾ। ਜਾਨ ਤੇਰਾ ਨਾਮ ਰੱਖਣਾ ਸ਼ੂਟਰ, ਸ਼ੂਟਰ ਠੀਕ ਹੈ। ਮੈਂ ਕੱਲ ਦਾ ਇਹੀ ਸੋਚ ਰਿਹਾ ਸੀ, ਮੈਂ ਨਾ ਤੇਰਾ ਤੇਰਾ ਚਿਹਰਾ ਜਿਹਾ ਨਾ ਮੇਰੇ ਅੱਖਾਂ ਜੀ ਮੂਹਰੇ ਘੁੰਮੀ ਗਿਆ, ਪਤਾ ਨੀ ਕਿਉਂ, ਪਤਾ ਨੀ ਕੀ ਗੱਲ ਹੋਈ, ਸਾਰੇ ਵਿਆਹ ਚ ਵੀ ਸੋਚੀ ਗਿਆ, ਆਉਂਦਾ ਹੋਇਆ ਵੀ ਸੋਚੀ ਗਿਆ ਹਨਾ, ਗਾਣਾ ਚੱਲੀ ਗਿਆ ਮੇਰੇ ਦਿਮਾਗ ਦੇ ਵਿੱਚ ਹਨਾ।